गुरु अमरदास महाराज जी नू एक पंडित ने जदों गुरु नहीं सी बने ते महाराज दे चरण वेख के ना उहदे कोल भी विद्या ज्ञान सी। जदों महाराज 20 साल लगातार अपने पिता दे थां ते रीत निभाउंदे रहे, कुंभ दे मेले ते जाना, हरिद्वार जाना, इलाहाबाद त्रिवेणी संगम, साधुओं की सेवा करनी, तां 20 साल गुरु अमरदास महाराज जांदे रहे। इन्हां सालां दे दौरान एक पंडित नाल इन्हां दा प्यार पै गया, उहदे घर ही रहना, दुर्गो पंडित उहदा नाम है, दुर्गादास। एक दिन महाराज उन्हां दे घर आराम कर रहे सन ते पंडित बड़ी गौर नाल महाराज दे पैर वल वेखण लगा, तां सतगुरु जी दे जदों सज्जे पैर विच गौर नाल वेख्या तां इहनूं इन्ना क ज्ञान सोझी समझ आई, इहने जाके पैर पकड़ लिया। महाराज उठ के बह गए, कहणगे पंडित जी तुसीं उम्र विच वी वड्डे हो, नाले मेरी सेवा करदे हो, अपने घर रखदे हो, मेरे पैरां नूं हत्थ क्यों लाया? तां पंडित दुर्गादास कहिंदा, बाबा अमरदास तेरे पैरां विच मैनूं कोई पदम दिसिया, मेरी विद्या कहिंदी है तूं दुनिया दा बहुत वड्डा पुरख है। ते बाबा अमरदास हस के कहिंदे ने, माड़ा मोटा दुकान दा काम है वह भी हुण बच्चे करदे ने, मैं कहदा वड्डा पुरख है? तो पंडित दुर्गादास ने कहा, मैनू नहीं समझ आ रही, पर एक गल सच है, तेरे पैरां दा पदम बाबा अमरदास मैनू ज्ञान दसद, तू दुनिया का बहुत वड्डा पुरख है, जा ते इस धरती ते तेनू लोग अवतारी पुरश करके मत्था टेकणगे, जा तू बादशाह बनेगा किसी रियासत का, तेनू राज मिलना है, बहुत दुनिया तेरे अगे झुकनी है। तो बाबे अमरदास ने कहा, पंडित जी आ चिट्टा दाड़ा वेख दे, 60 साल की उम्र हो गई, हुण मैं कदों बादशाह बनना, कदों मेरे अगे लोग झुकणगे, क्यों मजाक करते हो? पंडित दुर्गादास ने अखां भर के कहा, नहीं बाबा अमरदास, ये ते नहीं मैनू पता कि कदों ते की होना है, पर मैनू जो दिसिया मैं कह दिता। खैर वह कहानी फिर वरत गई। उस साल वापस आए, रस्ते विच एक साधु मिलिया, उन्हें पूछ लिया, गुरु भी धारण किया? बाबे अमरदास जी ने कहा, नहीं गुरु तो नहीं अजे धारण किया, गुरु जरूरी होंदा? तो उस साधु ने जेड़ा पानी का गिलास भोजन की थाली ले सी सुट दिती, कहन लगे तेरे हथों भोजन लैके नगुरे दे हथों मेरा जप का भंग हो गया। बाबा अमरदास वे 60 साल की उम्र हो गई, गुरु नहीं बनाया अजे? 60 साल तो उम्र टप गई, नगुरा घूमदा? तो साधु का क्या बोल मन नूं चोट लगी, घर जाके सोचते रहे, नींद ना आई, गुरु कित्थों लब्भां, बुढ़ा हो गया, हुण गुरु किहड़ा मिलेगा? तां रात सारी इस तरह सोचदिआं लंघ गई, नींद ना पई, सिर भारा सी, उठे घरों, सवेरे अमृत वेले उठ के बाहर निकल गए, चलो बाहर खेतां वल घूमावां, थोड़ा मन उधर पवे। तां चिंता विच डुब्बे जदों घर तों निकले, अपने भरा दे घर दे लाग्यों लंघे, कन्नां विच आवाज पई, उत्थे कदम रुक गए, इन्नी मिठी आवाज, इन्ने प्यार नाल कोई पढ़ रहा है, ते बड़ी मिठी आवाज वो कन्नां विच पै रही सी कि पया मनूर कंचन फिर होवे जे गुर मिले तनेहा, एक नाम अमृत ओ देवे तौ नानक त्रिष्ट से देहा, पया मनूर कंचन फिर होवे। तां सौखे सौखे जे अर्थ समझ आए, जेड़ा लोहा मनूर हो जाए, कुवाड़ हो जाए, बेकार लोग सुट देन, जे किते वो लोहा पारस नाल जुड़ जाए, वह लोहा सोना हो जांदा है। अंदरों मन ने कहा, अमरदास बुढ़ा ते हो गए, हुण कहदा कम है तेरा? पर जे किते गुरु मिल जाए तो मनूर लोहा भी जे पारस नाल छूह के सोना हो सकता है, तेरे भी भाग बदल सकते ने। वह आवाज बंद हो गई तो मन बड़ा तड़फिया, दरवाजा खड़काया अपने भरा दे घर दा। तां भरा दी नूंह ने दरवाजा खोलिया, पैरी हाथ लाया, पिता जी इन्ने सुख दे? कहणगे बेटा ये तू गा रही सी शब्द? उनके हां पिता जी, दुध रिड़कदिया मैं ही गा रही सी बाणी। तो पुछया किसदी है? कहन लगे गुरु नानक देव महाराज।
ਤੇ ਕਿਹਾ ਮੈਂ ਉਹਨਾਂ ਕੋਲ ਜਾਣਾ, ਮੈਨੂੰ ਦਰਸ਼ਨ ਕਰਾਓ ਕਿੱਥੇ ਰਹਿੰਦੇ ਨੇ। ਉਹ ਬੀਬੀ ਨੇ ਗੱਲ ਕਹੀ, ਪਿਤਾ ਜੀ ਹੁਣ ਤੇ ਗੁਰੂ ਨਾਨਕ ਸਾਹਿਬ ਸੱਚਖੰਡ ਪਿਆਨਾ ਕਰ ਗਏ, ਉਹਨਾਂ ਦੀ ਜਗ੍ਹਾ ਤੇ ਖਡੂਰ ਸਾਹਿਬ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਰਹਿੰਦੇ, ਤਾਂ ਚਲੇ ਗਏ। ਫਿਰ ਮਨ ਮਾਰ ਕੇ ਉੱਥੇ ਸੇਵਾ ਕੀਤੀ ਔਰ ਜਾਣ ਦੀ ਇੱਕ ਜੁਗਤ ਵੇਖਿਓ। ਜਿੱਦਣ ਗਏ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਲੈਨ ਵਿੱਚ ਲੱਗ ਗਏ ਦਰਸ਼ਨ ਕਰਨ, ਤਾਂ ਗੁਰੂ ਅੰਗਦ ਦੇਵ ਮਹਾਰਾਜ ਨੇ ਤਖ਼ਤ ਤੋਂ ਬੈਠਿਆਂ ਵੇਖ ਲਿਆ ਸਾਡਾ ਕੁੜਮ ਆਇਆ, ਕੁੜਮ ਲੱਗਦੇ ਨੇ। ਤਾਂ ਮਹਾਰਾਜ ਨੇ ਮੱਥਾ ਟੇਕਣ ਵਾਲਿਆਂ ਨੂੰ ਰੋਕ ਦਿੱਤਾ, ਆਪ ਤਖ਼ਤ ਤੋਂ ਉੱਠੇ, ਉੱਤਰ ਕੇ ਪਿਆਰ ਨਾਲ ਅੱਗੇ ਗਏ, ਹੱਥ ਜੋੜ ਕੇ ਕਿਹਾ, ਜੀ ਤੁਸੀਂ ਕਤਾਰ ਵਿੱਚ ਕਿਉਂ ਖਲੋਤੇ ਹੋ, ਇੱਧਰ ਆਓ, ਤੁਸੀਂ ਤੇ ਰਿਸ਼ਤੇਦਾਰ ਹੋ ਸਾਡੇ, ਤੁਸੀਂ ਤੇ ਕੁੜਮ ਹੋ, ਇੱਧਰ ਸੰਗਤ ਵਾਲੇ ਪਿਆਰ ਵਾਲੇ ਸਿੱਖ ਕਤਾਰ ਵਿੱਚ ਨੇ, ਕੁੜਮ ਇਸ ਤਰ੍ਹਾਂ ਨਹੀਂ ਆਉਂਦੇ ਕਤਾਰਾਂ ਵਿੱਚ, ਕੁੜਮ ਨੂੰ ਸਿੱਧਾ ਆ ਕੇ ਮਿਲਣਾ ਚਾਹੀਦਾ, ਰਿਸ਼ਤੇਦਾਰ ਹੋ, ਇਹ ਤੇ ਅਸੀਂ ਸਿੱਖਾਂ ਵਾਸਤੇ ਗੁਰੂ ਹਾਂ। ਤੇ ਬਾਬੇ ਅਮਰਦਾਸ ਦਾ ਮਨ ਕਿੰਨਾ ਜਾਗ ਗਿਆ ਹੋਏਗਾ, ਉਹਨੇ ਹੱਥ ਜੋੜ ਕੇ ਕਿਹਾ, ਪਾਤਸ਼ਾਹ ਜਿੱਦਣ ਮੈਂ ਕੁੜਮ ਬਣ ਕੇ ਆਇਆ ਸੀ ਉਦਣ ਮੈਂ ਮਿਲਣੀ ਵੀ ਕੀਤੀ ਤੁਹਾਡੇ ਨਾਲ, ਆਪਣੇ ਭਤੀਜੇ ਨੂੰ ਵਿਆਹ ਕੇ ਲੈ ਕੇ ਗਏ ਮਹਾਰਾਜ, ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਸੇਵਕ ਬਣ ਕੇ ਆਇਆ, ਮੈਨੂੰ ਲਾਈਨ ਵਿੱਚ ਹੀ ਖੜਾ ਰਹਿਣ ਦਿਓ, ਕਤਾਰ ਵਿੱਚ ਹੀ ਖੜੇ ਰਹਿਣ ਦਿਓ, ਅੱਜ ਮੈਂ ਸੇਵਕ ਬਣ ਕੇ ਆਇਆ। ਤਾਂ ਗੁਰੂ ਅੰਗਦ ਦੇਵ ਮਹਾਰਾਜ ਸਿੰਘਾਸਣ ਤੇ ਬਹਿ ਗਏ, ਸੇਵਕ ਬਣ ਕੇ ਮੱਥਾ ਟੇਕਿਆ, ਐਸਾ ਮੱਥਾ ਟੇਕਿਆ 12 ਸਾਲਾਂ ਬਾਅਦ ਉਹੀ ਉਹ ਬਾਬਾ ਅਮਰਦਾਸ ਗੁਰੂ ਨਾਨਕ ਸਾਹਿਬ ਦੇ ਤਖ਼ ਸਿੰਘਾਸਣ ਦੇ ਮਾਲਕ ਹੋ ਗਏ। ਦੁਨੀਆਂ ਫਿਰ ਕਹਿਣ ਲੱਗ ਪਈ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਭੱਟ ਸਾਹਿਬਾਨਾਂ ਨੇ ਕਿਹਾ, ਹੇ ਗੁਰੂ ਅਮਰਦਾਸ ਮਹਾਰਾਜ ਜਿਹਦੇ ਉੱਤੇ ਤੁਸੀਂ ਨਜ਼ਰ ਕਰਦੇ ਹੋ ਉਹਦੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ। ਹੇ ਗੁਰੂ ਅਮਰਦਾਸ ਮਹਾਰਾਜ ਜੇ ਸਤਿਗੁਰ ਸੋ ਪ੍ਰਸੰਨ, ਨੈਣ ਕੇ ਤਿਮਰ ਮਿਟੈ ਖਿੰਨ, ਜੇ ਸਤਿਗੁਰ ਸੋ ਪ੍ਰਸੰਨ, ਹਿਰਦੈ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸੋ ਪ੍ਰਸੰਨ, ਜੀ ਕੀ ਤਪਤ ਮਿਟਾਵੇ। ਗੁਰੂ ਅਮਰਦਾਸ ਮਹਾਰਾਜ ਜਿੱਤੇ ਤੁਸੀਂ ਪ੍ਰਸੰਨ ਹੋ ਜਾਓ ਉਹਦੀ ਤਪਸ਼ ਮਿਟ ਜਾਂਦੀ ਹੈ। ਗੁਰੂ ਅਮਰਦਾਸ ਮਹਾਰਾਜ ਨੂੰ ਫਿਰ 12 ਬਖਸ਼ਿਸ਼ਾਂ ਹੋਈਆਂ। ਗੁਰੂ ਅਮਰਦਾਸ ਤੁਸੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ ਗੁਰੂ ਅਮਰਦਾਸ, ਨਿਥਾਵਿਆਂ ਦੇ ਥਾਂ ਗੁਰੂ ਅਮਰਦਾਸ, ਨਿਆਸਰਿਆਂ ਦੇ ਆਸਰੇ ਗੁਰੂ ਅਮਰਦਾਸ, ਤਾਂ ਧੰਨ ਗੁਰੂ ਅਮਰਦਾਸ ਮਹਾਰਾਜ ਫਿਰ ਤਖ਼ਤ ਸਿੰਘਾਸਣ ਦੇ ਮਾਲਕ ਬਣੇ। ਉਹ ਜਿਹੜਾ ਪੰਡਿਤ ਸੀ ਨਾ ਦੁਰਗਾਦਾਸ, ਉਹਨੂੰ ਪਤਾ ਲੱਗ ਗਿਆ, ਪਰ ਹੁਣ ਉਹ ਬੁੱਢਾ ਹੋ ਚੁੱਕਾ ਸੀ ਕਿਉਂਕਿ ਘਟਨਾ ਘਟੀ ਨੂੰ 12-13 ਸਾਲ ਗੁਜ਼ਰ ਗਏ, ਉਹ ਹੋਰ ਬਜ਼ੁਰਗ ਹੋ ਗਿਆ। ਤਾਂ ਉਸ ਪੰਡਿਤ ਨੇ ਕਿਹਾ, ਮੈਂ ਤਾਂ ਨਹੀਂ ਆ ਸਕਦਾ ਗੁਰੂ ਅਮਰਦਾਸ ਤੁਹਾਡੇ ਦਰਸ਼ਨਾਂ ਨੂੰ, ਤੁਸੀਂ ਹੀ ਮੈਨੂੰ ਮੁਕਤੀ ਦੇਣ ਲਈ ਇੱਥੇ ਆਓ। ਫਿਰ ਮਹਾਰਾਜ ਉਹਦੀ ਅਰਦਾਸ ਬੇਨਤੀ ਸੁਣ ਕੇ ਨਾ ਅੰਦਰ ਦੀ, ਤਾਂ ਮਹਾਰਾਜ ਇਲਾਹਾਬਾਦ ਤਰਵੈਣੀ ਸੰਗਮ ਗਏ। ਉਸ ਯਾਤਰਾ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਉਂਦਾ ਹੈ। ਜਦੋਂ ਮਹਾਰਾਜ ਉੱਥੇ ਪਹੁੰਚ ਗਏ, ਉਸੇ ਪੰਡਿਤ ਦੇ ਘਰ ਗਏ, ਫਿਰ ਨਾਲ ਅਨੇਕ ਪ੍ਰਕਾਰ ਸਿੱਖ ਨੇ, ਜਾ ਕੇ ਦਰਵਾਜ਼ਾ ਖੜਕਾਇਆ, ਆਵਾਜ਼ ਦਿੱਤੀ, ਦੁਰਗਾਦਾਸ ਜੀ। ਤਾਂ ਆਵਾਜ਼ ਸੁਣ ਕੇ ਪੰਡਿਤ ਬੁੱਝ ਗਿਆ, ਗੁਰੂ ਅਮਰਦਾਸ ਆ ਗਿਆ। ਚਰਨੀ ਹੱਥ ਲਾਇਆ, ਮਹਾਰਾਜ ਨੇ ਕਿਹਾ, ਨਹੀਂ ਮੱਥਾ ਨਾ ਟੇਕੋ, ਜਲ ਪਾਣੀ ਦੀ ਸੇਵਾ ਕੀਤੀ। ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਦੱਸੋ ਕੀ ਚਾਹੀਦਾ। ਪੰਡਿਤ ਦੁਰਗਾਦਾਸ ਕਹਿੰਦਾ, ਜੀ ਮੈਂ ਮਨ 'ਚ ਧਾਰਿਆ ਸੀ ਜੇ ਤੇ ਗੁਰੂ ਅਮਰਦਾਸ ਬਣ ਗਏ ਕੋਈ ਬਾਦਸ਼ਾਹ ਦੁਨੀਆ ਦੇ, ਫਿਰ ਤੇ ਮੈਂ ਮੰਗਾਂਗਾ ਮੇਰੀ ਗਰੀਬੀ ਮਿਟਾ ਦਿਓ, ਮੈਨੂੰ ਥੋੜ੍ਹੇ ਬਹੁਤੇ ਪੈਸੇ ਦੇ ਦਿਓ। ਬੁੱਢਾ ਬੰਦਾ ਬੁਢੇਪਾ ਚੰਗਾ ਲੰਘ ਜਾਏਗਾ, ਸਾਰੀ ਉਮਰ ਗਰੀਬੀ ਵਿੱਚ ਲੰਘ ਗਈ, ਜੇ ਤੁਸੀਂ ਬਾਦਸ਼ਾਹ ਬਣ ਜਾਂਦੇ ਤਾਂ ਮੈਂ ਧਾਰਿਆ ਸੀ ਜ਼ਮੀਨ ਮੰਗਣੀ ਹੈ, ਪੈਸਾ ਮੰਗਾਂਗਾ। ਇੰਨੇ ਸਾਲ ਸਾਡੇ ਘਰ ਰਹਿੰਦੇ ਰਹੇ ਹੋ, ਸਾਡਾ ਪਿਆਰ ਹੈ ਤੁਹਾਡੇ ਨਾਲ। ਤਾਂ ਮਹਾਰਾਜ ਨੇ ਕਿਹਾ, ਹੋਰ? ਕਹਿੰਦੇ, ਜੀ ਦੂਜਾ ਮੈਂ ਧਾਰਿਆ ਸੀ ਜੇ ਤੁਸੀਂ ਬਣੇ ਕੋਈ ਅਵਤਾਰੀ ਪੁਰਸ਼, ਫਿਰ ਮੈਂ ਤੁਹਾਡੇ ਕੋਲੋਂ ਮੁਕਤੀ ਮੰਗਣੀ, ਬਸ ਜਨਮ ਮਰਨ ਤੋਂ ਮੁਕਤ ਕਰ ਦਿਓ। ਦੁਨੀਆਂ ਦਾ ਰਾਜਾ ਤਾਂ ਮੁਕਤੀ ਨਹੀਂ ਦੇ ਸਕਦਾ, ਉਹ ਤੇ ਪਦਾਰਥ ਦੇ ਸਕਦਾ, ਮਹਾਰਾਜ ਤੁਹਾਡੇ ਕੋਲੋਂ ਫਿਰ ਮੁਕਤੀ ਮੰਗਣੀ ਸੀ। ਤਾਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਫਿਰ ਮੰਗੋ ਕੀ ਚਾਹੀਦਾ, ਜੋ ਚਾਹੀਦਾ ਉਹ ਮੰਗ ਲਓ। ਤਾਂ ਪੰਡਿਤ ਦੁਰਗਾਦਾਸ ਕਹਿੰਦਾ, ਸੱਚੇ ਪਾਤਸ਼ਾਹ ਜੇ ਮੈਂ ਮੰਗੇ ਹੁਣ ਪੈਸੇ, ਮੈਨੂੰ ਪਤਾ ਗੁਰੂ ਦੇ ਚਰਨਾਂ ਵਿੱਚੋਂ ਸਭ ਕੁਝ ਮਿਲਦਾ, ਤੁਸੀਂ